जस पंजाबी देख रहे सारे दर्शकों का जी आया नू मैं हाँ तुहाडे नाल हरकीरत सिंह आलूवालिया लैके हाजिर हाँ जी तुहाडा हरमन प्यारा शो अज का मुद्दा यूके अते यूरोप दे विच वसदे सारे व्यूअर्स नू मेरी तरफों प्यार भरी सत श्री अकाल दोस्तों हाजिर हाँ अज भी तुहाडी खिदमत दे विच विचार वटांदरा करांगे उन्हां गंभीर विषयां दे उत्ते उन्हां मसलियां दे उत्ते जो कि नैशनल अते इंटरनैशनल पद्धर दे उत्ते गंभीर विषय बने हुए हैं। गंभीर विषयां दी गल करदे हां ते धार्मिक समाजक जां फिर सियासी मसले होण उह साडे सामने आउंदे हन, चाहे वह सोशल मीडिया के उत्ते वायरल होण, चाहे वह प्रिंट मीडिया के उत्ते होण, चाहे वह इलैक्ट्रॉनिक मीडिया के उत्ते होण। तां कोशिश होंदी है जस ब्रॉडकास्टिंग की, कोशिश होंदी है अज्ज दे मुद्दे दे विच तुहाडे सामने उन्हां मसलियां नूं लियाया जावे, चाहे वह मसले यूरोप दे होण, चाहे वह मसले लंडन दे नाल जुड़े होण, चाहे वह मसले भारत दे होण, पंजाब दे होण। तां वह वख-वख मसलियां दे उत्ते असीं विचार वटांदरा तुहाडे सामने रोजाना करदे हां और तुसीं इस मुतलक साडे नाल अपने विचार सांझे भी करदे हो। असीं दर्शकां दा उहनां सारे व्यूअर्स दा धन्नवाद करदे हां जो कि सानूं अपने प्रतिक्रम, अपने तर्क, अपने सुझाव, अपने फीडबैक हर उस विषय दे उत्ते दिंदे हन और अपनी गल इस प्लेटफॉर्म दे उत्ते रखदे हन। दोस्तों कोशिश हो जाती है जब विषय इन्ने गंभीर हो जाते हैं तो उन्हां दे उत्ते पब्लिक डायलॉग यानी कि पब्लिक लैवल दे उत्ते उस प्लेटफॉर्म दे उत्ते गल होनी चाहिए है जिथे गल दे उत्ते तर्क कढ़े जाण और जिस तरीके दे विषय सोशल मीडिया दे उत्ते वायरल होंदे हन उन्हां दे उत्ते भी विचार वटांदरा जारी रहे। लेकिन जब असीं वेखदे हां वीडियो सोशल मीडिया दे उत्ते तां आइडियोलॉजी तुसीं वेखो जिहड़े कमेंट्स थल्ले आउंदे हन ओह वख-वख आइडियोलॉजी होंदी है, वख-वख कमेंट्स होंदे हन। तां उस तों बाद जब तुसीं ऑथेंटिकेट करते हो उस खबर को, जो तुहानू पता चलता है कि आखिरकार होया की सीगा और वापरिया की सीगा, तां उस तों बाद असीं अपने तर्क दिंदे हां। अज मैं जिहड़ा विशा चुनिया है वह विशा बहुत बहुत ज़्यादा गंभीर है। मीडिया का जमाना है, मीडिया तो अलावा सोशल मीडिया का जमाना है। जो गल सोशल मीडिया से हो गई वह गल हो गई, चाहे वह गल सही है या गलत, वो तर्क जिहड़े ने असीं अपने देने शुरू कर देंगे उस वीडियो नूं वेखण तों बाद। एक सोशल मीडिया के उत्ते तुसीं कल रात नूं देखी होनी है कि एक वीडियो वायरल हो रही है। वो वीडियो इस तरीके नाल वायरल हुई है कि उन्हें ऑल ओवर वर्ल्ड दे विच वसदी समुची सिख संगत नूं सोचण दे विच मजबूर कर दिता है कि आखिरकार इस वीडियो दे पिछे तस्वीर किसदी हैगी है और तस्वीर है की। धुंधली पई इस तस्वीर नूं अज असीं खंगालण दी कोशिश करांगे और तुहाडे तर्क, तुहाडे सुझाव और तुहाडे जिहड़ी कॉल सानूं आउंदी है असीं जरूर सुणांगे। मैं अपने दर्शकों नूं दसदा कि हाल फिलहाल दे विच असीं दिल्ली सिख गुरद्वारा प्रबंधक कमेटी के प्रधान मनजीत सिंह जी के तुहाडे सामने लैके आए सीगे और उन्हां नाल उस सारे सवाल, उस सारी गल असीं रखी सीगी जो तुहाडे जहन दे विच और जो साडे जहन दे विच चल रही सन और उस मुतलक तुसीं भी सानूं फोन किया, तुसीं भी अपने विचार साडे नाल सांझे कीते। मैं गल कर रहा जद परमजीत सिंह राणा और मनजीत सिंह जी के साडे नाल स्टूडियो दे विच मौजूद सीगे यानी कि शुक्रवार नूं, फ्राइडे नूं। तो जब असी उन्हां नाल विचार वटांदरा किया तो यूके अते यूरोप के व्यूअर्स ने उन्होंने सुनिया, तो मंडे नूं उन्हां नूं सद्दा दिता गया कि हुण उन्हां नूं नॉर्थ अमेरिका के मुद्दे दे विच वी लिआंदा जावे जिथे वो अपने गल साडे सामने रखण और जो सवाल सिख डायसपोरा उन्हां तों सुनना चाहुंदी है और जो उन्हां तों सवाल पुछना चाहुंदी है वह सवाल असी इस प्लेटफॉर्म के उत्ते उन्हां तों पुछिए। लेकिन हाल फिलहाल दे विच तुसीं वेख्या होना कि एक वीडियो वायरल हुई है शाम नूं जो कि यह दर्शाती है कि मनजीत सिंह जी के उत्ते हमला होया यानी कि न्यूयॉर्क विखे हमला होया। वो हमला तद होया कि जब वो जस ब्रॉडकास्टिंग दे प्रोग्राम अज दे मुद्दे तो बाहर निकले सीगे प्रोग्राम करके, जब बाहर निकले तो बिल्कुल गेट दे बाहर ही उन्होंने रोकया जाता है, पांच छे लोग उन्होंने सामने आते हैं और वो लोग कौन सीगे, उन्होंने की किया, की वापरिया बिल्कुल ऑफिस के बाहर की कुछ होया, एक रिपोर्ट मैं तुहानू दिखा रहा। उस तो बाद मैं तुहानू एलैबोरेट भी करांगा, विस्तार दे विच दसांगा भी आखिरकार गल हुई की सीगी। बहस तो हथों पाई तक दियां ये तस्वीरां न्यूयॉर्क च जस ब्रॉडकास्टिंग दे दफ्तर दे बाहर दियां ने। रात दे हनेरे च ये गुंडे शराब च टली होके मनजीत सिंह जी के अते उन्हां दे परिवार नूं टारगेट करन पहुंचे। इन्हां गुंडियां नूं चंगी तरह तुसीं भी देख लो। गुंडा नंबर एक, गुंडा नंबर दो, गुंडा नंबर तीन, गुंडा नंबर चार। शराबी गुंडिया ने जीके सने उन्हां दे परिवार नूं भी गालां कढ़ियां।
जीके नूं ललकारन अते उहनां दा छोटा भरा ते भाबी जीके दी ढाल बन के अगे आ के खुद नशे च तल्ली इहनां गुंडिआं ने पंजाब च नशे तों लै के पता नहीं की बोलना शुरू कर दित्ता। कोई अकल नहीं, मुंदरा तुसीं कन्नां च पाईआं, दारू तुसीं पी के आए हो, तुहानूं अकल नहीं आंदी। मनजीत सिंह जीके अते अमरीका विच रहिंदे उहनां दे भरा इंदरजीत सिंह यह सब शायद बर्दाश्त भी कर लेंदे, पर यह बर्दाश्त तो बाहर से जदो इना गुंडिया ने जीके दी भाभी नू मंदा बोलना शुरू कर दिता। यह सब कुछ कैमरे च कैद हो रहा सी। जस ब्रॉडकास्टिंग दी टीम भी इना गुंडिया नू समझाउण दी कोशिश करदी रही, पर इना गुंडिया ते पता नहीं केड़ा भूत सवार सी। खैर जिवें किवें यह मामला पुलिस तक पहुंचा दिता गया, पर सवाल सुलगदे पए ने। सवाल है कि मीडिया की आजादी ते हमला करन वाले ये गुंडे किसने भेजे ने? कि स्टूडियो विच लाइव प्रोग्राम वेले दफ्तर दे बाहर हुण पैरा लाउणा पएगा? मनजीत सिंह जीकर नूं धमकाउण वालियां दा असल मकसद की सी? पंथ दे मुद्दियां दा सहारा लैके गुंडागर्दी दे लाइसेंस कौन वंड रहा है? कि जीके दे बहाने मीडिया नूं डराउण दी कोशिश हो रही है? ਇਹ ਉਹ ਸਾਰੇ ਸਵਾਲ ਨੇ ਜੋ ਜਵਾਬ ਮੰਗਦੇ ਨੇ ਕਿ ਅਮਰੀਕਾ ਵਿੱਚ ਇਕੱਲੇ ਨਸਲੀ ਹਮਲੇ ਨਹੀਂ ਸਗੋਂ ਸਪੌਂਸਰਡ ਹਮਲੇ ਵੀ ਸਿੱਖ ਕੌਮ ਦੇ ਲਈ ਖਤਰਾ ਨੇ। ਤੇ ਦੋਸਤੋ ਤੁਸੀਂ ਇਹ ਵੀਡੀਓ ਵੇਖੀ, ਰਿਪੋਰਟ ਜੋ ਤੁਹਾਨੂੰ ਅਸੀਂ ਦਰਸਾਉਣ ਦੀ ਕੋਸ਼ਿਸ਼ ਕੀਤੀ। ਸਵਾਲ ਇੱਥੇ ਇਹ ਬਣਦੇ ਨੇ ਕਿ ਜਦ ਜਸ ਬ੍ਰੌਡਕਾਸਟਿੰਗ ਤੁਹਾਡੇ ਸਾਹਮਣੇ ਉਹਨਾਂ ਮੁੱਦਿਆਂ ਨੂੰ ਚੱਕਦਾ ਹੈ, ਤਾਂ ਤੁਸੀਂ ਵੇਖਿਆ ਹੋਣਾ, ਤੁਸੀਂ ਆਪ ਸਾਨੂੰ ਫੋਨ ਕਰਕੇ ਆਪਣੇ ਵੈਲਿਊਬਲ ਫੀਡਬੈਕ ਸੁਜੈਸ਼ਨ ਸਾਨੂੰ ਭੇਜਦੇ ਹੋ ਔਰ ਦਿੰਦੇ ਵੀ ਹੋ, ਈਮੇਲ ਦੇ ਰਾਹੀਂ ਤੁਸੀਂ ਭੇਜਦੇ ਹੋ, ਸਾਨੂੰ ਲਾਈਵ ਤੁਸੀਂ ਕਾਲ ਕਰਦੇ ਹੋ, ਤਾਂ ਅਸੀਂ ਕੋਸ਼ਿਸ਼ ਰਹਿੰਦੀ ਹੈ ਕਿ ਉਹ ਨਿਰਪੱਖ ਗੱਲ ਜਿਹੜੀ ਹੈ ਇਸ ਪਲੈਟਫਾਰਮ ਦੇ ਉੱਤੇ ਹੋ ਸਕੇ, ਚਾਹੇ ਉਹ ਸਮਾਜਿਕ ਮਸਲੇ ਹੋਣ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਕਿਸੇ ਨਿੱਜੀ ਸਿਆਸਤਦਾਨ ਦੇ ਮਸਲੇ ਹੋਣ, ਲੇਕਿਨ ਕੋਸ਼ਿਸ਼ ਹਮੇਸ਼ਾ ਜਸ ਬ੍ਰੌਡਕਾਸਟਿੰਗ ਦੀ ਔਰ ਕੋਸ਼ਿਸ਼ ਹਮੇਸ਼ਾ ਅੱਜ ਦੇ ਮੁੱਦੇ ਦੇ ਇਸ ਪਲੈਟਫਾਰਮ ਦੇ ਵਿੱਚ ਇੰਟਰਨੈਸ਼ਨਲ ਪੱਧਰ 'ਤੇ ਇਸ ਕਰਕੇ ਗੱਲ ਹੁੰਦੀ ਹੈ ਤਾਂ ਕਿ ਉਹਨਾਂ ਸਿਆਸਤਦਾਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਇਆ ਜਾ ਸਕੇ, ਔਰ ਲਾਈਵ ਕਾਲਾਂ ਇਸ ਕਰਕੇ ਖੋਲ੍ਹੀਆਂ ਜਾਂਦੀਆਂ ਹਨ ਜੋ ਇਸ ਜ਼ਿਹਨ ਦੇ ਵਿੱਚ ਤੁਹਾਡੇ ਸਵਾਲ ਨੇ ਉਹ ਤੁਸੀਂ ਇਹਨਾਂ ਨੂੰ ਪੁੱਛ ਸਕੋ। ਲੇਕਿਨ ਹੁਣ ਕੀ ਧਰਮ ਦੇ ਮੁੱਦਿਆਂ ਨੂੰ ਲੈ ਕੇ, ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਇਹ ਜਿਹੜੇ ਗੁੰਡਾਗਰਦੀ ਸਪੌਂਸਰਡ ਹਮਲੇ ਜਿਹੜੇ ਕਰਾਏ ਜਾਂਦੇ ਹਨ, ਆਖਿਰਕਾਰ ਇਹਦੇ ਪਿੱਛੇ ਕਿਹਦੀ ਆਈਡੀਓਲੋਜੀ ਹੈ, ਕਿਹਦਾ ਮਾਈਂਡਸੈਟ ਹੈ, ਕੌਣ ਕਰਵਾਉਂਦਾ, ਕੌਣ ਸਿੱਧਾ ਹਮਲਾ ਕਰਦਾ ਹੈ ਮੀਡੀਆ ਹਾਊਸ ਦੇ ਉੱਤੇ ਔਰ ਚੁਣੌਤੀ ਦਿੰਦਾ ਕਿ ਜਿਹੜੇ ਮੁੱਦੇ ਤੁਸੀਂ ਚੱਕ ਰਹੇ ਹੋ ਉਹ ਮੁੱਦਿਆਂ ਦੇ ਵਿੱਚ ਕਿੱਥੇ ਨਾ ਕਿੱਥੇ ਉਹ ਗੱਲ ਨਹੀਂ ਹੋ ਪਾ ਰਹੀ। ਲੇਕਿਨ ਜਦ ਅਸੀਂ ਕੋਸ਼ਿਸ਼ ਕਰਦੇ ਹਾਂ, ਤੁਸੀਂ ਆਪ ਇਸ ਗੱਲ ਨੂੰ ਸਮਝ ਸਕਦੇ ਹੋ ਕਿ ਜਦ ਅਸੀਂ ਲਾਈਵ ਮਨਜੀਤ ਸਿੰਘ ਜੀਕੇ ਨੂੰ ਯੂਕੇ ਅਤੇ ਯੂਰੋਪ ਦੀ ਸੰਗਤ ਦੇ ਸਾਹਮਣੇ ਬਿਠਾਇਆ ਸੀਗਾ, ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਸਵਾਲ ਔਰ ਜਿਹੜੇ ਸਵਾਲ ਤੁਹਾਡੇ ਵੀ ਸੀਗੇ ਅਸੀਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਸੀਗੀ। ਜਦ ਕੱਲ੍ਹ ਅੱਜ ਦੇ ਮੁੱਦੇ ਦੇ ਵਿੱਚ ਇਹ ਆਏ ਤਾਂ ਕਿਹੜੇ ਉਹ ਸਪੌਂਸਰਡ ਗੁੰਡੇ ਸੀਗੇ ਜਿਨ੍ਹਾਂ ਨੂੰ ਭੇਜਿਆ ਗਿਆ ਸੀਗਾ, ਔਰ ਭੇਜਣ ਤੋਂ ਬਾਅਦ ਇਹਨਾਂ ਦੇ ਉੱਤੇ ਹਮਲਾ ਕਰਵਾਇਆ ਗਿਆ ਅਤੇ ਨਾਲ ਜਸ ਬ੍ਰੌਡਕਾਸਟਿੰਗ ਦੀ ਟੀਮ ਵੀ ਮੌਕੇ 'ਤੇ ਮੌਜੂਦ ਸੀਗੀ, ਉਹਨਾਂ ਦੇ ਨਾਲ ਵੀ ਧੱਕਾ ਮੁੱਕੀ ਕੀਤੀ ਗਈ। ਬਿਲਕੁਲ ਇਹ ਸਾਰਾ ਹਾਦਸਾ ਜਿਹੜਾ ਵਾਪਰਿਆ ਇਹ ਬਿਲਕੁਲ ਗੇਟ ਦੇ ਬਾਹਰ ਵਾਪਰਿਆ। ਜੇਕਰ ਅਸੀਂ ਗੱਲ ਕਰੀਏ ਨਿਰਪੱਖ ਪੱਤਰਕਾਰਿਤਾ ਦੀ, ਨਿਰਪੱਖ ਗੱਲਾਂ ਦੀ, ਤਾਂ ਅਸੀਂ ਹਮੇਸ਼ਾ ਉਹਨਾਂ ਗੱਲਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਜਸ ਪੰਜਾਬੀ ਦੀ, ਜਸ ਬ੍ਰੌਡਕਾਸਟਿੰਗ ਦੀ ਸਾਡੀ ਟੀਮ ਦਾ ਹਮੇਸ਼ਾ ਇਹ ਟੀਚਾ ਰਹਿੰਦਾ ਹੈ ਕਿ ਅਸੀਂ ਨਿਰਪੱਖ ਗੱਲਾਂ ਸਾਹਮਣੇ ਤੁਹਾਡੇ ਲੈ ਕੇ ਆਈਏ ਤਾਂ ਕਿ ਤੁਸੀਂ ਇਸ ਮੁਤਲਕ ਫੈਸਲਾ ਕਰ ਸਕੋ, ਜੋ ਤੁਸੀਂ ਕਰਦੇ ਵੀ ਹੋ ਕੰਕਲੂਜਨ ਤੁਸੀਂ ਆਪ ਕੱਢਦੇ ਹੋ। ਮੈਂ ਅੱਜ ਨਾ ਤਾਂ ਇੱਥੇ ਹਿਮਾਇਤ ਕਰ ਰਿਹਾ ਪ੍ਰਧਾਨ ਮਨਜੀਤ ਸਿੰਘ ਜੀਕੇ ਦੀ, ਨਾ ਮੈਂ ਹਿਮਾਇਤ ਕਰ ਰਿਹਾ ਕਿਸੇ ਦੀ ਵੀ, ਲੇਕਿਨ ਮੈਂ ਅੱਜ ਸਿਰਫ ਇੱਕ ਸਵਾਲ ਪੁੱਛ ਰਿਹਾ ਕਿ ਹੁਣ ਮੀਡੀਆ ਨੂੰ ਆਜ਼ਾਦੀ ਨਹੀਂ ਆਪਣੀ ਗੱਲ ਕਹਿਣ ਦੀ, ਆਪਣੀ ਗੱਲ ਰੱਖਣ ਦੀ, ਉਹਨਾਂ ਤੋਂ ਉਹ ਸਵਾਲ ਪੁੱਛਣ ਦੀ ਜੋ ਕਿ ਸਿੱਖ ਡਾਇਸਪੋਰਾ ਉਹਨਾਂ ਤੋਂ ਪੁੱਛਣਾ ਚਾਹੁੰਦਾ, ਕਿਹੜੇ ਕਿਹੜੇ ਤੁਹਾਨੂੰ ਗੱਲਾਂ ਲੱਗਦੀਆਂ ਸੀਗੀਆਂ ਕਿ ਜੋ ਤੁਹਾਡੇ ਜ਼ਿਹਨ ਦੇ ਵਿੱਚ ਸੀਗੀਆਂ, ਕਿਉਂ ਨਹੀਂ ਤੁਸੀਂ ਟੇਬਲ ਟਾਕ ਕਰਦੇ, ਆਪਾਂ ਕੀ ਮੈਸੇਜ ਦੇ ਰਹੇ ਹਾਂ ਆਲ ਓਵਰ ਵਰਲਡ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਕਰਕੇ, ਆਪਾਂ ਦੂਜੀ ਕਮਿਊਨਿਟੀ ਨੂੰ ਕੀ ਸੁਨੇਹਾ ਦੇ ਰਹੇ ਹਾਂ ਅਜਿਹੀਆਂ ਵੀਡੀਓਜ਼ ਨੂੰ ਵਾਇਰਲ ਕਰਕੇ? ਅੱਜ ਤੁਸੀਂ ਜੁੱਤੀ ਫੇਰਦੇ ਹੋ, ਜੁੱਤੀ ਤੁਸੀਂ ਕਿਸੇ ਹੋਰ ਦੇ ਉੱਤੇ ਨਹੀਂ, ਉਹ ਇਸੀ ਸਿੱਖ
ਦੇ ਉੱਤੇ ਫੇਰਦੇ ਹੋ ਜੋ ਕਿ ਤੁਹਾਡੀ ਹੀ ਕੌਮ ਦਾ ਹਿੱਸਾ ਹੈ। ਔਰ ਜੇਕਰ ਤੁਸੀਂ ਵਾਕਈ ਹੀ ਗੱਲਾਂ ਕਰਨਾ ਚਾਹੁੰਦੇ ਹੋ ਤਾਂ ਕਿਉਂ ਨਹੀਂ ਟੇਬਲ ਟਾਕ ਹੁੰਦੀ, ਕਿਉਂ ਨਹੀਂ ਤਰੀਕੇ ਨਾਲ ਡਿਸਿਪਲਿਨ ਤਰੀਕੇ ਨਾਲ ਤੁਸੀਂ ਗੱਲ ਕਰ ਸਕਦੇ? ਕੀ ਤੁਹਾਨੂੰ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਇਜਾਜ਼ਤ ਦਿੰਦਾ ਹੈ ਅਜਿਹੀਆਂ ਗੱਲਾਂ ਕਰਨ ਦੇ ਲਈ? ਕਿਹੜੇ ਕਿਹੜੀਆਂ ਗੱਲਾਂ ਦੇ ਉੱਤੇ ਅੱਜ ਅਸੀਂ ਗੱਲ ਕਰ ਰਹੇ ਹਾਂ? ਸਿੱਖ ਕੌਮ ਦੇ ਮਸਲਿਆਂ ਦੀ ਜੇਕਰ ਗੱਲ ਕਰੀਏ ਤਾਂ ਅੱਜ ਉਹ ਕੌਮੀ ਮਸਲੇ ਕਿਉਂ ਨਹੀਂ ਬੈਠ ਕੇ ਸੁਲਝਾਏ ਜਾ ਸਕਦੇ? ਇਹ ਗੱਲ ਜਿਹੜੀ ਹੈ ਇਹ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ, ਇਹ ਕਿਸੇ ਪਾਰਟੀ ਤੱਕ ਸੀਮਿਤ ਨਹੀਂ ਰਹਿ ਜਾਂਦੀ, ਸੀਮਿਤ ਰਹਿੰਦੀ ਹੈ ਕਿ ਇੰਟਰਨੈਸ਼ਨਲ ਪੱਧਰ 'ਤੇ ਜਦ ਕੋਈ ਆਉਂਦਾ ਤੁਹਾਡੇ ਕੋਲ ਤਾਂ ਤੁਸੀਂ ਇਸ ਤਰੀਕੇ ਨਾਲ ਵੈਲਕਮ ਕਰਦੇ ਹੋ ਤਾਂ ਕਿ ਉਹ ਜਿਹੜੇ ਸਿੱਖ ਕੌਮ ਦੇ ਮਸਲੇ ਨੇ ਉਹ ਹੋ ਹੀ ਨਾ ਸਕਣ। ਇਹ ਹੁੜਦੰਗ ਆਖਿਰਕਾਰ ਕੌਣ ਕਰਾਉਣਾ ਚਾਹੁੰਦਾ? ਕੌਣ ਚਾਹੁੰਦਾ ਕਿ ਪਹਿਲਾਂ ਉਕਸਾਇਆ ਜਾਏ, ਉਸ ਤੋਂ ਬਾਅਦ ਆ ਕੇ ਕਿਹਾ ਜਾਏ ਕਿ ਤੁਸੀਂ ਇਹ ਗੱਲਾਂ ਕਰਵਾਈਆਂ, ਖਾਲਿਸਤਾਨ ਦੇ ਤੁਸੀਂ ਨਾਰੇ ਲਾਓ? ਜੇਕਰ ਵਾਕਈ ਹੀ ਇੰਨੇ ਤੁਸੀਂ ਵਚਨਬੰਦ ਹੋ, ਵਾਕਈ ਹੀ ਤੁਸੀਂ ਇੰਨਾ ਸੋਚਣਾ ਚਾਹੁੰਦੇ ਹੋ ਤਾਂ ਪਹਿਲਾਂ ਆਪਣੇ ਆਪ ਨੂੰ ਠੀਕ ਕਰਨ ਦੀ ਸਾਨੂੰ ਲੋੜ ਹੈਗੀ ਹੈ। ਵੀਡੀਓ ਦੇ ਵਿੱਚ ਮੈਂ ਚਾਹਾਂਗਾ ਇੱਕ ਵਾਰੀ ਆਪਣੀ ਟੈਕਨੀਕਲ ਟੀਮ ਨੂੰ ਦਰਖਾਸਤ ਕਰਾਂਗਾ ਕਿ ਇੱਕ ਵਾਰੀ ਵੀਡੀਓ ਦੇ ਵਿੱਚ ਦਿਖਾਉਣ ਕਿ ਜਿਹੜੇ ਮੰਗ ਕਰ ਰਹੇ ਨੇ ਆਜ਼ਾਦ ਮੁਲਕ ਦੀ, ਖਾਲਿਸਤਾਨ ਦੀ, ਕਿਸ ਤਰੀਕੇ ਦਾ ਵਰਤਾਵ ਉਹ ਕਰ ਰਹੇ ਨੇ ਮੀਡੀਆ ਹਾਊਸਿਸ ਦੇ ਬਾਹਰ ਆ ਕੇ, ਔਰ ਕਿਸ ਤਰੀਕੇ ਦੀ ਗੱਲ ਜਿਹੜੀ ਹੈ ਉਹ ਇੱਥੇ ਆਏ ਹੋਏ ਸਾਡੇ ਮਹਿਮਾਨਾਂ ਦੇ ਉੱਤੇ, ਗੈਸਟ ਦੇ ਉੱਤੇ ਕਰਦੇ ਹਨ। ਮੈਂ ਇੱਕ ਵਾਰੀ ਦਰਖਾਸਤ ਕਰਾਂਗਾ ਕਿ ਉਹ ਰਿਪੋਰਟ ਮੁੜ ਤੋਂ ਚਲਾਉਣ। ਮੈਂ ਆਪਣੀ ਟੈਕਨੀਕਲ ਟੀਮ ਨੂੰ ਦਰਖਾਸਤ ਕਰਾਂਗਾ। ਬਹਿਸ ਤੋਂ ਹੱਥੋਂ ਪਾਈ ਤੱਕਦੀਆਂ ਇਹ ਤਸਵੀਰਾਂ ਨਿਊਯਾਰਕ 'ਚ ਜਸ ਬ੍ਰਾਡਕਾਸਟਿੰਗ ਦੇ ਦਫ਼ਤਰ ਦੇ ਬਾਹਰ ਦੀਆਂ ਨੇ। ਰਾਤ ਦੇ ਹਨੇਰੇ 'ਚ ਇਹ ਗੁੰਡੇ ਸ਼ਰਾਬ 'ਚ ਟੱਲੀ ਹੋ ਕੇ ਮਨਜੀਤ ਸਿੰਘ ਜੀਕੇ ਅਤੇ ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਨ ਪਹੁੰਚੇ। ਇਹਨਾਂ ਗੁੰਡਿਆਂ ਨੂੰ ਚੰਗੀ ਤਰ੍ਹਾਂ ਤੁਸੀਂ ਵੀ ਦੇਖ ਲਓ। ਗੁੰਡਾ ਨੰਬਰ 1, ਗੁੰਡਾ ਨੰਬਰ 2, ਗੁੰਡਾ ਨੰਬਰ 3, ਗੁੰਡਾ ਨੰਬਰ 4। ਸ਼ਰਾਬੀ ਗੁੰਡਿਆਂ ਨੇ ਜੀਕੇ ਸਣੇ ਉਹਨਾਂ ਦੇ ਪਰਿਵਾਰ ਨੂੰ ਵੀ ਗਾਲਾਂ ਕੱਢੀਆਂ। ਬਹੁਤ ਬਹੁਤ ਧੰਨਵਾਦ ਜਿਮੀ, ਤੁਸੀਂ ਇਸ ਵੀਡੀਓ ਨੂੰ ਸਾਡੇ ਦਰਸ਼ਕਾਂ ਨੂੰ ਦਿਖਾਇਆ। ਅਤੇ ਹੁਣ ਅਸੀਂ ਅੱਜ ਇਸ ਮੁਤਲਕ ਵਿਚਾਰ ਵਟਾਂਦਰਾ ਕਰਨ ਜਾ ਰਹੇ ਹਾਂ। ਜਿਹੜੇ ਸਵਾਲ ਅਸੀਂ ਅੱਜ ਰੱਖੇ ਨੇ ਅੱਜ ਦੇ ਮੁੱਦੇ ਦੇ ਵਿੱਚ, ਸਵਾਲ ਅਸੀਂ ਪੁੱਛ ਰਹੇ ਹਾਂ ਔਰ ਜਿਹੜੀ ਗੱਲਾਂ ਦੇ ਉੱਤੇ ਅਸੀਂ ਅੱਜ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਹਾਂ, ਉਹ ਗੱਲ ਇਹ ਕਹਿੰਦੀ ਹੈ ਕਿ ਕਿਸ ਤਰੀਕੇ ਦਾ ਅਸੀਂ ਇਗਜ਼ੈਂਪਲ ਸੈੱਟ ਕਰ ਰਹੇ ਹਾਂ, ਔਰ ਮੀਡੀਆ 'ਤੇ ਹਮਲਾ ਕੀ ਇਹ ਸਹੀ ਹੈ? ਔਰ ਉਸ ਤੋਂ ਇਲਾਵਾ ਆਪਾਂ ਪੁੱਛ ਰਹੇ ਕਿ ਸੁਤੰਤਰ ਮੀਡੀਆ ਸੁਸਾਇਟੀ ਨੂੰ ਲਾਭ ਪਹੁੰਚਾ ਸਕਦਾ, ਔਰ ਜੋ ਗੱਲ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ, ਕੌਣ ਮੀਡੀਆ ਦੀ ਆਜ਼ਾਦੀ ਨੂੰ ਰੋਕਣਾ ਚਾਹੁੰਦੇ ਹਨ, ਕੁਝ ਸੰਸਥਾਵਾਂ ਮੀਡੀਆ ਨੂੰ ਕਿਉਂ ਰੋਕਦੇ ਹਨ ਜਦ ਉਹ ਗੱਲ ਇੰਟਰਨੈਸ਼ਨਲ ਪੱਧਰ ਦੇ ਉੱਤੇ ਕਰਦੇ ਹਨ, ਔਰ ਦੋਨੋਂ ਪਾਰਟੀਆਂ ਨੂੰ ਬਿਠਾ ਕੇ ਜਦ ਉਹ ਵਿਚਾਰ ਵਟਾਂਦਰਾ ਹੁੰਦਾ, ਮੀਡੀਆ ਦੀ ਆਵਾਜ਼ ਨੂੰ ਰੋਕਣ ਦੀ ਕੋਸ਼ਿਸ਼ ਕਿਉਂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਵੱਖ ਵੱਖ ਸਿਆਸੀ ਪਾਰਟੀਆਂ ਦਾ ਇਸ ਮੁਤਲਕ ਕੀ ਸਟੈਂਡ ਹੁਣ ਰਹੇਗਾ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੁਝ ਮੀਡੀਆ ਘਰਾਂ ਨੂੰ ਵੀ ਦੋਸ਼ੀ ਮੰਨਿਆ ਜਾਂਦਾ, ਮੀਡੀਆ ਕਿਵੇਂ ਨਿਰਪੱਖ ਹੋ ਸਕਦਾ? ਦੋਸਤੋ, ਮੈਂ ਇਸ ਗੱਲ ਨੂੰ ਬੜੇ ਹੀ ਚਾਹ ਦੇ ਨਾਲ ਕਹਿ ਸਕਦਾ, ਮਾਣ ਦੇ ਨਾਲ ਕਹਿ ਸਕਦਾ, ਹੋਣਗੇ ਵੱਖ ਵੱਖ ਮੀਡੀਆ ਚੈਨਲ ਜਿਹੜੇ ਕਿ ਥੱਲੇ ਸਕਰੋਲ ਚਲਾ ਕੇ ਤੁਹਾਡੇ ਤੋਂ ਡੋਨੇਸ਼ਨਸ ਮੰਗਦੇ ਹੋਣਗੇ, ਪੈਸੇ ਮੰਗਦੇ ਹੋਣਗੇ, ਯੂਰੋਜ਼ ਮੰਗਦੇ ਹੋਣਗੇ, ਪਾਊਂਡਸ ਮੰਗਦੇ ਹੋਣਗੇ, ਲੇਕਿਨ ਜਸ ਬ੍ਰੋਡਕਾਸਟਿੰਗ ਦਾ ਕਦੀ ਵੀ ਏਮ ਨਹੀਂ ਰਿਹਾ ਕਿ ਗੱਲਾਂ ਨੂੰ ਅਮਲੀ ਜਾਮਾ ਪਹਿਨਾ ਕੇ ਸੈਂਟੀਮੈਂਟਸ ਹਰਟ ਕਰਕੇ ਥੱਲੇ ਸਕਰੋਲ ਚਲਾ ਦਿਉ, ਮੰਗ ਲਓ ਯੂਰੋਜ਼, ਮੰਗ ਲਓ ਉਸ ਤੋਂ ਬਾਅਦ ਪਾਊਂਡ ਮੰਗ ਲਓ, ਡੋਨੇਸ਼ਨ ਮੰਗ ਲਓ, ਕਦੀ ਨਹੀਂ ਰਿਹਾ। ਅਸੀਂ ਅਗਰ ਸਟੈਂਡ ਕਰਦੇ ਹਾਂ ਤਾਂ ਸਿਰਫ ਆਪਣੀ ਨਿਰਪੱਖ ਪੱਤਰਕਾਰੀਤਾ ਦੇ ਉੱਤੇ ਕਰਦੇ ਹਾਂ, ਔਰ ਸਾਨੂੰ ਮਾਣ ਹੈ, ਅਸੀਂ ਇੱਕ ਠੋਕ ਕੇ ਕਹਾਂਗੇ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਇਸੇ ਤਰੀਕੇ ਦੀ ਪੱਤਰਕਾਰੀਤਾ ਕਰਦੇ ਰਹਾਂਗੇ। ਇਹ ਅੜਪ ਛਾਤੇ, ਇਹ ਜਿਹੜੇ ਲੋਕ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ, ਮੀਡੀਆ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਹਨ, ਆਏ ਹੋਏ ਸਾਡੇ ਗੈਸਟਾਂ ਨੂੰ ਠੇਸ ਪਹੁੰਚਾਉਣਾ ਚਾਹੁੰਦੇ ਹਨ, ਅੱਜ ਲੱਗਦਾ ਹੈ ਕਿ ਇਹ ਇਸ ਕਰਕੇ ਨਿਰਾਸ਼ ਹੋਏ ਕਿ ਆਖਿਰਕਾਰ ਅਸੀਂ ਇਹਨਾਂ ਨੂੰ ਪਲੈਟਫਾਰਮ ਕਿਉਂ ਦਿੱਤਾ? ਅਸੀਂ ਪਲੈਟਫਾਰਮ ਇਸ ਕਰਕੇ ਦਿੱਤਾ ਕਿਉਂਕਿ ਇਹ ਸਿਰਫ ਪਲੈਟਫਾਰਮ ਉਹਨਾਂ ਦੇ ਲਈ ਨਹੀਂ ਬਣਿਆ ਕਿ ਆਪਣੀ ਗੱਲਾਂ ਨੂੰ ਚਮਕਾਉਣ ਔਰ ਉਸ ਗੱਲ ਨੂੰ ਅਮਲੀ ਜਾਮਾ ਪਹਿਨਾਉਣ ਜੋ ਕਿ ਹੋਣ ਦੇ ਵਿੱਚ ਹੈ ਹੀ ਨਹੀਂ। ਅਸੀਂ ਅੱਜ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ, ਅਸੀਂ ਅੱਜ ਗੱਲ ਕਰਦੇ ਹਾਂ ਉਹਨਾਂ ਸਿਆਸਤਦਾਨਾਂ ਦੀ ਜਿਨ੍ਹਾਂ ਤੋਂ ਸਵਾਲ ਤੁਸੀਂ ਵੀ ਪੁੱਛਣਾ ਚਾਹੁੰਦੇ ਹੋ, ਜਿਨ੍ਹਾਂ ਤੋਂ ਸਵਾਲ ਅਸੀਂ ਵੀ ਪੁੱਛਣਾ ਚਾਹੁੰਦੇ ਹਾਂ, ਖਿੱਚ ਕੇ ਲਿਆਉਂਦੇ ਹਾਂ ਉਹਨਾਂ ਨੂੰ ਆਪਾਂ ਸਟੂਡੀਓ ਔਰ ਉਹਨਾਂ ਤੋਂ ਪੁੱਛਦੇ ਹਾਂ ਸਵਾਲ ਔਰ ਕਰਦੇ ਹਾਂ ਉਹਨਾਂ ਦੇ ਨਾਲ ਅਸੀਂ ਅੱਜ ਦਾ ਮੁੱਦਾ। ਅੱਜ ਕਰਾਂਗੇ ਇਸੀ ਮੁਤਲਕ ਵਿਚਾਰ ਵਟਾਂਦਰਾ ਇਸ ਬ੍ਰੇਕ ਤੋਂ ਸਪਾਰਕ।